ਬਈ ਆਪਣੇ ਵਾਲੇ ਮੁਰਗੇ ਬਚਪਨ ਦੇ ਵਿੱਚ ਸੁਣਦੇ ਹੁੰਦੇ ਸੀ, ਜ਼ਿਆਦਾਤਰ ਮੁਰਗੇ ਰੱਖਦੇ ਸੀ ਆਪਾਂ, ਬਾਂਗਾਂ ਦੇ ਕੇ ਜਗਾਉਂਦੇ ਹੁੰਦੇ ਸੀ। ਇਹ ਦੇਖੋ, ਇਹ ਮੁਰਗੇ ਦਾ ਸਟਾਈਲ ਦੇਖੋ ਜਗਾਉਣ ਦਾ। ਇਹ ਆਇਆ ਤੇ ਇਹ ਬੰਦੇ ਨੂੰ ਇਹਨੇ ਜਗਾਉਣਾ ਹੈ ਤੇ ਇਹ ਕੰਨ ਦੇ ਕੋਲੇ ਆ ਕੇ ਬਾਂਗ ਦਿੰਦਾ। ਪਹਿਲਾਂ ਉਹਨੇ ਠੁੰਗ ਜੀ ਮਾਰੀ ਵੀ ਉੱਠ ਖੜੂਗਾ, ਪਰ ਨਹੀਂ ਉਹ ਉੱਠਿਆ ਤੇ ਹੁਣ ਇਹ ਬਾਂਗ ਦੇਊਗਾ, ਮਤਲਬ ਆਪਦਾ ਬੋਲੂਗਾ ਵੀ ਉੱਠ। ਇਹ ਲਓ, ਇਹਦਾ ਸਟਾਈਲ ਦੇਖੋ ਯਾਰ, ਇਹ ਵੀ ਇੱਕ ਅਲਾਰਮ ਹੀ ਹੈ। ਹੁਣ ਪੂਰਾ ਇਹ ਅੱਕਿਆ ਪਿਆ ਉਹਦੇ ਤੋਂ।